दोस्तों यूट्यूब चैनल टिप्स एंड ट्रिक्स FTS के जरिए इस वीडियो नू देख रहे सारे दोस्तों का बहुत बहुत स्वागत है। आज दोस्तों तुहाडे लई एक बड़ी खास वीडियो लेके आए हैं जो कि पंजाबी भाषा नू लेके है। आज इस वीडियो के जरिए तुहाडे नाल सांझी करांगे पंजाबी भाषा नू लेके बड़े ही यूजफुल अते रोचक इनफॉर्मेशन। ये इनफॉर्मेशन तुहाडे आम रूटीन लाइफ दे विच अते एग्जाम दे लई तुहाडे लई बड़ी ही हैल्पफुल होएगी। अगर तुम इस यूट्यूब चैनल के उपर नए हो और फस्ट टाइम इस वीडियो में देख रहे हो तो इस यूट्यूब चैनल में सबसक्राइब जरूर करो तो जो इस तरह दर भी यूजफुल इनफॉर्मेशन इस तरह दूसफुल वीडियोज़ तेजे मोबाइल उपर सब तो पहला पहुँच सकन। सबसक्राइब करने के लिए नीचे दिखाई दे रहे रैड कलर के बटन पर तुम्हें क्लिक करना है और उस तो बाद ही बैल के आइकन उपर क्लिक कर दो जो सब तो पहला जी इनफॉर्मेशन है वो तुहाडे मोबाइल उपर नोटिफिकेशन के जरिए पहुँच सके। दोस्तों अगर तुम ये वीडियो मोबाइल उपर देख रहे हो और तुम इस वीडियो तो पूरा बेनीफिट लाना चाहते हो तो इस वीडियो में हैडफोन लगा के देखो ता जो तुम्हें इस वीडियो का पूरे का पूरा बेनीफिट मिल सके। और इस वीडियो में तुम लास्ट तक देखना है, लास्ट में जाके मैं तुम्हें एक दो सवाल कराँगा और उन्होंने सवालों के जोड़े जवाब ने तुम कमेंट बॉक्स के जरूर देने ने। आओ चलते हैं इस वीडियो के बल और जानिए पंजाबी भाषा को लेकर कुछ रोचक इनफॉर्मेशन जो कि तुहाडे एग्जाम दे विच भी बड़ी काम आने वाली। अगर सब तो पहला आप गल करिए एक भाषा, भाषा की चीज़ होंगी है? एक भाषा एक विधि है जिस दे नाल असीं अपने विचार एक दूजे नाल सांझे करते हैं, उसनू भाषा कहा जाता है। और संविधान के अनुसार भारत विच किन्नियां भाषावां नू प्रवानिता दिती गई है? और अगर आप इसकी गल करिए संविधान के अनुसार 22 भाषावां नू प्रवानित किया गया है इंडिया दे विच, और वो भाषावां ने संस्कृत, हिंदी, उर्दू, कश्मीरी, डोगरी, पंजाबी, सिंधी, नेपाली, संथाली, बंगला, बोडो, असामी, मणिपुरी, गुजराती, मराठी, मैथिली, उड़िया, कोकनी, कन्नत, मलयालम, तमिल अते तेलुगु। इन 22 भाषाओं के अलावा अगर एक ही भाषा में थोड़ा जा उच्चारण या किसी शब्दावली के पक्षों थोड़ा बहुत अंतर हो उस भाषा को उस भाषा की उपभाषा भी कहा जाता है। अगर आप गल करते हैं जी पंजाबी भाषा की तो पंजाबी भाषा के 6 उपभाषावां भी शामिल ने। वो कि भाषावां ने जिवें तुसीं स्क्रीन पर भी देख रहे हो वो भाषावां ने माझी, मलवई, दुआबी, पुआधी, पोठोहारी ते मुल्तानी। हुण ये भाषावां पंजाब दे विच कित्थे कित्थे बोलियां जांदियां ने और क्यों क्यों इन्हां दे ये नाम पए आपां आओ थोड़ा जिहा उस दे बारे भी जानिए। सब तो पहला गल करते हैं माझी भाषा की। माझा का वैसे जो मूल अर्थ है मध्य यानी कि विचकार दा हिस्सा या केंद्रीय इलाका भी कह सकते हैं आपां नूं। अगर पूरा पंजाब जो अनवंडिया पंजाब सीगा पहला उस दे विच जो सेंट्रल पॉइंट सीगा उस नूं माझे दा नाम दित्ता गया सीगा। और ये जो एरिया सीगा वो रावी और ब्यास दरिया के विचकार स्थित है। सो इस एरिया विच बोली जाने वाली भाषा नूं माझी उप बोली या माझी भाषा के नाम के नाल जाणिया जांदा सी। किहड़े किहड़े जिले ने जिहड़े इस भाषा नूं यूज़ करते ने? उन्हां दे विच अमृतसर, तरन तारण, गुरदासपुर, पठानकोट, बटाला, पाकिस्तान विच लाहौर अते सियालकोट। और ब्यास दरिया के जो नज़दीक के इलाके ने उत्थे भी इस भाषा की वरतों की जाती है। उस तो अगे गल करते हैं जी आप मलवई की। पंजाब के मालवे इलाके की उपभाषा नूं मलवई कहा जाता है। मलवई जो शब्द है वह मालव तो बनया। मालव आरिया लोगों की एक जाति सी और बहुत प्राचीन बोली भी सी। यह मलवई भाषा लुधियाना, मुक्तसर, फरीदकोट, फाजिलका, मोगा, बठिंडा, मानसा, बरनाला, फिरोजपुर, सिरसा जो हरियाणा में है और संगरूर ते फतेहगढ़ साहब के कुछ हिस्सों ते पटियाला के पश्चिमी भाग के भाषा जी बोली जाती है और यह मालवा खेत्र के आते हैं। दुआब फारसी का शब्द है। आब का अर्थ है पानी, भाव दो दरिया की धरती या दो दरियावान के विचकार का इलाका। और दुआबी भाषा जिथे बोली जाती है वह सतलुज से ब्यास के विचकारला इलाका। और इस जलंधर, कपूरथला, हुशियारपुर, शहीद भगत सिंह नगर इस एरिए आते हैं। उस तो अगे गल करते हैं पुआधी की। पुआध का भाव चढ़ते वाले पासे का एक अद्धा हिस्सा। पुआध पंजाब के पूर्वी भाग में भी कहा जाता है। जिला रूपनगर, साहबजादा अजीत सिंह नगर, पटियाले के पूर्वी हिस्सा, संगरूर के मरेलकोटला वाल का एरिया, फतेहगढ़ साहब का पूर्वी हिस्सा और हरियाणा में अंबाला का पछमी हिस्सा। इन इलाकों के पुआधी भाषा बोली जाती है। पोठोहारी,
ਪੋਠੋਹਾਰ ਦਾ ਇਲਾਕਾ ਪ੍ਰਾਚੀਨ ਸਮਿਆਂ ਵਿੱਚ ਪਾਲੀ ਭਾਸ਼ਾ ਦਾ ਵਿੱਦਿਅਕ ਕੇਂਦਰ ਸੀ, ਕਿਉਂਕਿ ਤਕਸ਼ੀਲਾ ਜਿਹੜੀ ਯੂਨੀਵਰਸਿਟੀ ਆ ਉਹ ਵੀ ਇੱਥੇ ਸਥਿਤ ਸੀ। ਪਾਕਿਸਤਾਨ ਦੇ ਜੇਹਲਮ, ਰਾਵਲਪਿੰਡੀ ਅਤੇ ਕੈਮਲ ਦੇ ਜ਼ਿਲ੍ਹਿਆਂ ਵਿੱਚ ਪੋਠੋਹਾਰੀ ਬੋਲੀ ਜਾਂਦੀ ਹੈ। ਉਸ ਤੋਂ ਅੱਗੇ ਚੱਲਦੇ ਹਾਂ ਜੀ ਆਪਾਂ ਮੁਲਤਾਨੀ ਉਪਭਾਸ਼ਾ ਵੱਲ। ਮੁਲਤਾਨ ਦਾ ਸੰਸਕ੍ਰਿਤ ਵਿੱਚ ਭਾਵ ਮੂਲ ਸਥਾਨ ਹੈ। ਇਹ ਇਲਾਕਾ ਸਿੰਧ ਵਾਦੀ ਦਾ ਪ੍ਰਾਚੀਨ ਸੱਭਿਆਚਾਰਕ ਕੇਂਦਰ ਰਿਹਾ ਹੈ। ਪਾਕਿਸਤਾਨ ਵਿੱਚ ਇਹ ਉਪਬੋਲੀ ਸਭ ਤੋਂ ਵੱਧ ਬੋਲੀ ਜਾਂਦੀ ਹੈ। ਇਸ ਦੇ ਵਿੱਚ ਜਿਹੜੇ ਜ਼ਿਲ੍ਹੇ ਆ ਜਾਂਦੇ ਨੇ, ਬਹਾਵਲਪੁਰ, ਝੰਗ, ਮੁਲਤਾਨ ਅਤੇ ਡੇਰਾ ਗਾਜੀ ਖਾਂ ਆਦਿ ਦੇ ਇਲਾਕੇ ਜੋ ਕਿ ਇਸ ਟਾਈਮ ਪਾਕਿਸਤਾਨ ਦੇ ਵਿੱਚ ਹਨ, ਉੱਥੇ ਇਸ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ। ਅੱਗੇ ਗੱਲ ਕਰਦੇ ਆਪਾਂ ਡੋਗਰੀ ਭਾਸ਼ਾ ਦੀ। ਡੋਗਰੀ ਦਾ ਮੁੱਖ ਕੇਂਦਰ ਜੰਮੂ ਜ਼ਿਲ੍ਹਾ ਹੈ। ਇਸ ਤੋਂ ਇਲਾਵਾ ਰਾਵੀ ਤੋਂ ਲੈ ਕੇ ਚਨਾਬ ਦਰਿਆ ਦੇ ਖੇਤਰ ਵਿੱਚ ਵੀ ਇਹ ਭਾਸ਼ਾ ਬੋਲੀ ਜਾਂਦੀ ਹੈ। ਜੰਮੂ, ਕਾਂਗੜੇ ਆਦਿ ਦੇ ਕੁਛ ਹਿੱਸਿਆਂ ਵਿੱਚ ਇਸ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਇਹ ਸੀ ਪੰਜਾਬੀ ਅਤੇ ਪੰਜਾਬੀ ਦੀਆਂ ਉਪਭਾਸ਼ਾਵਾਂ ਔਰ ਕਿਹੜੀਆਂ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੀ ਵਰਤੋਂ ਹੁੰਦੀ ਹੈ ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ। ਹੁਣ ਆਪਾਂ ਗੱਲ ਕਰਦੇ ਹਾਂ ਟਕਸਾਲੀ ਭਾਸ਼ਾ। ਟਕਸਾਲੀ ਭਾਸ਼ਾ ਕੀ ਹੁੰਦੀ ਹੈ? ਪੰਜਾਬੀ ਵਿੱਚ ਥੋੜ੍ਹੇ ਬਹੁਤੇ ਫਰਕ ਵਾਲੀਆਂ ਉਪਭਾਸ਼ਾਵਾਂ ਨੂੰ ਛੱਡ ਕੇ ਪੰਜਾਬ ਵਿੱਚ ਜਿਹੜੀ ਸਰਬ ਸਾਂਝੀ ਬੋਲੀ ਬੋਲੀ ਜਾਂਦੀ ਹੈ ਉਹਨੂੰ ਟਕਸਾਲੀ ਭਾਸ਼ਾ ਕਿਹਾ ਜਾਂਦਾ ਹੈ। ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਭਾਸ਼ਾ ਔਰ ਇਹਦੇ ਨਿਯਮਾਂ ਨੂੰ ਜਾਣੀਏ ਥੋੜ੍ਹਾ ਜਿਹਾ ਕਿ ਇਹ ਕੀ ਹੈ। ਅਗਰ ਭਾਸ਼ਾ ਦੇ ਨਿਯਮਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜ਼ਿਕਰ ਹੁੰਦਾ ਵਿਆਕਰਨ ਦਾ। ਵਿਆਕਰਨ ਇੱਕ ਉਹ ਵਿੱਦਿਆ ਹੈ ਜਿਸ ਦੇ ਨਾਲ ਭਾਸ਼ਾ ਦੇ ਨਿਯਮ ਨੂੰ ਸਮਝਿਆ ਔਰ ਜਾਣਿਆ ਜਾਂਦਾ ਹੈ। ਵਿਆਕਰਨ ਦੇ ਕੁਝ ਪਾਠਸ ਨੇ ਜਿਸ ਦੇ ਵਿੱਚ ਧੁਨੀਆਂ, ਸ਼ਬਦਾਂ, ਵਾਕਾਂ, ਸ਼ਬਦਾਂ ਦੇ ਵਾਕਾਂ ਦੇ ਅਧਿਐਨ ਦੀ ਗੱਲ ਕੀਤੀ ਜਾਂਦੀ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਧੁਨੀਆਂ ਦੇ ਬਾਰੇ, ਯਾਨੀ ਕਿ ਧੁਨੀ ਬੋਧ ਕੀ ਚੀਜ਼ ਹੁੰਦੀ ਹੈ। ਬੋਲਣ ਸਮੇਂ ਆਪਣੇ ਮੂੰਹ ਵਿੱਚੋਂ ਜੋ ਵੀ ਸਾਊਂਡਸ ਨਿਕਲਦੀਆਂ ਨੇ ਉਹਨਾਂ ਨੂੰ ਧੁਨੀ ਕਿਹਾ ਜਾਂਦਾ ਹੈ। ਔਰ ਪੰਜਾਬੀ ਭਾਸ਼ਾ ਦੇ ਵਿੱਚ ਇਹਨਾਂ ਨੂੰ ਦੋ ਪਾਰਟਸ ਵਿੱਚ ਡਿਵਾਈਡ ਕੀਤਾ ਜਾਂਦਾ ਹੈ, ਸਵਰ ਧੁਨੀਆਂ ਔਰ ਵਿਅੰਜਨ ਧੁਨੀਆਂ, ਜਿਸ ਨੂੰ ਆਪਾਂ ਇੰਗਲਿਸ਼ ਦੇ ਵਿੱਚ ਵਾਵਲ ਔਰ ਕੌਂਸਟੈਂਟ ਦਾ ਨਾਮ ਵੀ ਦੇ ਦਿੰਦੇ ਹਾਂ। ਹੁਣ ਇੱਥੇ ਇੱਕ ਬੜੀ ਹੀ ਧਿਆਨ ਦੇ ਨਾਲ ਸੁਣਨ ਵਾਲੀ ਜਿਹੜੀ ਚੀਜ਼ ਹੈ ਉਹ ਇਹ ਹੈ ਕਿ ਜਿਹੜੀਆਂ ਸਵਰ ਧੁਨੀਆਂ ਹੁੰਦੀਆਂ ਨੇ ਉਹ ਸਿਰਫ ਤਿੰਨ ਸਵਰ ਅੱਖਰਾਂ ਤੋਂ ਬਣਦੀਆਂ ਨੇ, ਊੜਾ, ਐੜਾ ਅਤੇ ਈੜੀ ਤੋਂ, ਜਿਸ ਦੇ ਵਿੱਚ ਜੋ ਸਾਊਂਡਸ ਹੁੰਦੀਆਂ ਨੇ ਉਹ ਆ, ਆ, ਈ, ਈ, ਊ, ਏ, ਐ, ਓ ਅਤੇ ਉਹਦੀਆਂ ਆਵਾਜ਼ ਜਿਹੜੀਆਂ ਸਾਊਂਡਸ ਨੇ ਇਹ ਇਹਦੇ ਵਿੱਚੋਂ ਆਉਂਦੀਆਂ ਨੇ। ਅਗਰ ਗੱਲ ਕਰਦੇ ਹਾਂ ਆਪਾਂ ਵਿਅੰਜਨ ਧੁਨੀਆਂ ਦੇ ਵਿੱਚ, ਇਹਦੇ ਵਿੱਚ ਵੀ 6 ਟਾਈਪਸ ਆ ਜਾਂਦੀਆਂ ਨੇ, ਕੰਠੀ, ਤਾਲਵੀ, ਉਲਟ, ਜੀਬੀ, ਦੰਤੀ, ਹੋਠੀ ਔਰ ਸੁਰਜੰਤਰੀ। ਔਰ ਉਹਦੇ ਵਿੱਚ ਜਿਹੜੇ ਜਿਹੜੇ ਅੱਖਰ ਆਉਂਦੇ ਨੇ ਉਹ ਸਕਰੀਨ ਦੇ ਉੱਪਰ ਤੁਸੀਂ ਦੇਖ ਹੀ ਰਹੇ ਹੋ ਕਿ ਕਿਹੜੇ ਅੱਖਰ ਕਿਸ ਕਿਸ ਕੈਟਾਗਰੀ ਦੇ ਵਿੱਚ ਉਹ ਜਿਹੜੇ ਉਹ ਡਿਫਾਈਨ ਕੀਤੇ ਹੋਏ ਆ। ਇਸ ਤੋਂ ਅੱਗੇ ਥੋੜ੍ਹਾ ਜਿਹਾ ਹੋਰ ਚੱਲਦੇ ਹਾਂ, ਉਹ ਤਾਂ ਸੀ ਕੁਛ ਨਿਯਮ ਜਿਸ ਨੂੰ ਆਪਾਂ ਨਾਮ ਦਿੱਤਾ ਗਿਆ ਵਿਆਕਰਨ ਦਾ। ਉਹਨਾਂ ਨਿਯਮਾਂ ਦੇ ਅਕੋਰਡਿੰਗਲੀ ਹੀ ਸਾਰੀ ਭਾਸ਼ਾ ਨੂੰ ਸਮਝਿਆ ਜਾ ਸਕਦਾ ਹੈ। ਪਰ ਉਸ ਦੇ ਨਾਲ ਦੀ ਨਾਲ ਭਾਸ਼ਾ ਵਿੱਚ ਨਿਯਮਾਂ ਨੂੰ ਤੋਂ ਇਲਾਵਾ ਕੁਛ ਅੱਖਰ, ਕੁਛ ਲਾਗਾ ਮਾਤਰਾ ਦਾ ਯੂਜ਼ ਹੁੰਦਾ ਹੈ, ਉਹ ਕੀ ਆ ਆਓ ਆਪਾਂ ਉਸ ਦੇ ਬਾਰੇ ਵੀ ਜਾਣੀਏ। ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਲਿਪੀ। ਕਿਸੇ ਵੀ ਭਾਸ਼ਾ ਨੂੰ ਜਦੋਂ ਬੋਲਿਆ ਜਾਂਦਾ ਹੈ ਔਰ ਉਸ ਬੋਲੀ ਨੂੰ ਲਿਖਤੀ ਰੂਪ ਦਿੱਤਾ ਜਾਂਦਾ ਹੈ ਉਸ ਨੂੰ ਲਿਪੀ ਕਿਹਾ ਜਾਂਦਾ ਹੈ। ਔਰ ਪੰਜਾਬੀ ਭਾਸ਼ਾ ਦੇ ਵਿੱਚ ਜਿਸ ਲਿਪੀ ਦੀ ਵਰਤੋਂ ਹੁੰਦੀ ਹੈ ਉਸਨੂੰ ਕਿਹਾ ਜਾਂਦਾ ਗੁਰਮੁਖੀ ਲਿਪੀ, ਜੋ ਕਿ ਅੱਖਰਾਂ ਅਤੇ ਲਗਾਂ ਮਾਤਰਾਂ ਦੇ ਸੁਮੇਲ ਦੇ ਨਾਲ ਬਣਦੀ ਹੈ। ਉਸੇ ਤਰ੍ਹਾਂ ਇਸ ਲਿਪੀ ਦੇ ਵਿੱਚ ਜੋ ਅਕਸ਼ਰਾਂ ਦੀ ਵਰਤੋਂ ਹੁੰਦੀ ਹੈ ਉਸਨੂੰ ਕਿਹਾ ਜਾਂਦਾ ਹੈ ਵਰਨਮਾਲਾ, ਜਿਸ ਦੇ ਵਿੱਚ ਟੋਟਲ 35 ਅਕਸ਼ਰ ਸਨ ਪਹਿਲਾਂ, ਜੋ ਕਿ ਆਪਾਂ ਆਮ ਤੌਰ 'ਤੇ ਛੋਟੇ ਹੁੰਦੇ ਆਪਾਂ ਉਸ ਚੀਜ਼ ਨੂੰ ਪੜ੍ਹਦੇ ਵੀ ਰਹੇ ਹਾਂ। ਊੜੇ ਤੋਂ ਲੈ ਕੇ ਡਾੜੇ ਤੱਕ ਦੇ ਜਿਹੜੇ ਅਕਸ਼ਰ 35 ਅਕਸ਼ਰ ਇਸ ਦੇ ਵਿੱਚ ਯੂਜ਼ ਹੁੰਦੇ ਸੀ, ਇਸੇ ਕਰਕੇ ਇਸ ਨੂੰ ਪਹਿਲਾਂ 35 ਜਾਂ 35 ਅੱਖਰੀ ਵੀ ਕਿਹਾ ਜਾਂਦਾ ਸੀ। ਪਰ ਉਸ ਤੋਂ ਬਾਅਦ ਅਰਬੀ, ਫਾਰਸੀ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਦੇ ਲਈ ਕੁਛ ਹੋਰ ਵੀ ਅਕਸ਼ਰ ਇਹਦੇ ਵਿੱਚ ਐਡ ਕੀਤੇ ਗਏ, ਜਿਸ ਤਰ੍ਹਾਂ ਕਿ ਲਾਸਟ ਲਾਈਨ ਵਿੱਚ ਤੁਸੀਂ ਦੇਖ ਹੀ ਰਹੇ ਹੋ ਸੱਸੇ ਪੈਰ ਬਿੰਦੀ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਦੀ। ਔਰ ਇਹਨਾਂ ਅਕਸ਼ਰਾਂ ਨੂੰ ਜੋੜਨ ਤੋਂ ਬਾਅਦ ਇਸ ਸਮੇਂ ਦੀ ਆਪਾਂ ਜੇ ਗੱਲ ਕਰੀਏ ਤਾਂ ਪੰਜਾਬੀ ਵਰਨਮਾਲਾ ਦੇ ਵਿੱਚ ਟੋਟਲ 41 ਅੱਖਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਸੀ ਅੱਖਰ। ਪਰ ਜਿਵੇਂ ਕਿ ਆਪਾਂ ਜਾਣਿਆ ਸੀਗਾ ਕਿ ਜਿਹੜੀ ਗੁਰਮੁਖੀ ਲਿਪੀ ਹੈ ਅੱਖਰ ਅਤੇ ਲਗਾਂ ਮਾਤਰਾ ਤੋਂ ਬਣਦੀ ਹੈ, ਅਕਸ਼ਰਾਂ ਤੋਂ ਬਾਅਦ ਆਪਾਂ ਚੱਲਦੇ ਹਾਂ ਹੁਣ ਲਗਾਂ ਦੇ ਵੱਲ। ਕਿਹੜੇ ਕਿਹੜੇ ਲਗਾਂ ਮਾਤਰਾਵਾਂ ਇਹਦੇ ਵਿੱਚ ਯੂਜ਼ ਹੁੰਦੀਆਂ ਨੇ ਆਪਾਂ ਉਹਦੇ ਬਾਰੇ ਆਪਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਇੱਕ ਹੁੰਦਾ ਮੁਕਤਾ। ਮੁਕਤਾ ਮੀਨਸ ਜਿਸ ਅਕਸ਼ਰ ਦੇ ਨਾਲ ਕੋਈ ਵੀ ਲਗਾਂ ਮਾਤਰਾ ਨਹੀਂ ਯੂਜ਼ ਹੁੰਦੀ ਉਹਨੂੰ ਮੁਕਤੇ ਦਾ ਨਾਮ ਦਿੱਤਾ ਜਾਂਦਾ ਹੈ। ਔਰ ਜਿਹੜੀਆਂ ਲਗਾਂ ਯੂਜ਼ ਹੁੰਦੀਆਂ ਨੇ ਪੰਜਾਬੀ ਦੇ ਵਿੱਚ ਉਹ ਤੁਸੀਂ ਸਾਰੇ ਜਾਣਦੇ ਹੀ ਹੋ, ਕੰਨਾ, ਸਿਆਰੀ, ਵਿਹਾਰੀ, ਔਂਕੜ, ਦੜੈਂਕੜ, ਲਾਵਾਂ, ਦਲਾਵਾਂ, ਹੋੜਾ ਅਤੇ ਕਨੌੜਾ। ਔਰ ਇਸ ਤੋਂ ਇਲਾਵਾ ਲਗਾਖਰ ਯੂਜ਼ ਹੁੰਦੇ ਨੇ, ਉਹ ਲਗਾਖਰ ਕਿਹੜੇ ਕਿਹੜੇ ਨੇ? ਬਿੰਦੀ, ਟਿੱਪੀ ਅਤੇ ਅੱਧਕ। ਔਰ
ਇਸ ਦੇ ਵਿੱਚ ਹੋਰ ਥੋੜ੍ਹਾ ਜਿਹਾ ਆਪਾਂ ਜੇ ਅੱਗੇ ਚੱਲੀਏ ਤਾਂ ਇੱਕ ਦੁੱਤ ਅੱਖਰ, ਦੁੱਤ ਅੱਖਰ ਦਾ ਵੀ ਇੱਕ ਬੜਾ ਸਵਾਲ ਹੁੰਦਾ ਕਿ ਦੁੱਤ ਅੱਖਰ ਕੀ ਨੇ। ਦੁੱਤ ਅੱਖਰ ਉਹ ਨੇ ਜਿਸ ਤਰ੍ਹਾਂ ਕਿ ਆਪਾਂ ਲਗਾ ਮਾਤਰਾਵਾਂ ਯੂਜ਼ ਕਰਦੇ ਨੇ, ਉਸੇ ਤਰ੍ਹਾਂ ਹੀ ਜਿਹੜੇ ਦੁੱਤ ਅੱਖਰ ਹੈ ਉਹ ਆਪਣੀ ਹੋਂਦ ਨੂੰ ਵਿੱਚ ਬਰਕਰਾਰ ਰੱਖਦੇ ਹੋਏ ਹੀ ਉਹ ਉਸ ਅੱਖਰ ਦੇ ਨਾਲ ਯੂਜ਼ ਹੁੰਦੇ ਨੇ। ਜਿਵੇਂ ਕਿ ਪੈਰ ਦੇ ਵਿੱਚ ਹਾਹਾ, ਪੈਰ ਦੇ ਵਿੱਚ ਰਾਰਾ ਅਤੇ ਪੈਰ ਦੇ ਵਿੱਚ ਵਾਹਵਾ, ਇਹ ਤਿੰਨ ਅੱਖਰ ਹੈ ਜਿਹੜੇ ਦੁੱਤ ਅੱਖਰ ਨੇ ਜਿਹੜੇ ਪੰਜਾਬੀ ਭਾਸ਼ਾ ਦੇ ਵਿੱਚ ਯੂਜ਼ ਹੁੰਦੇ ਨੇ। ਸੋ ਦੋਸਤੋ, ਇਹ ਫਸਟ ਵੀਡੀਓ ਸੀ ਜਿਸ ਦੇ ਵਿੱਚ ਤੁਸੀਂ ਜਾਣਿਆ ਭਾਸ਼ਾ ਕੀ ਹੈ, ਸੰਵਿਧਾਨ ਅਨੁਸਾਰ ਕਿੰਨੀਆਂ ਭਾਸ਼ਾਵਾਂ ਨੂੰ ਪ੍ਰਵਾਨਿਤਾ ਦਿੱਤੀ ਗਈ ਹੈ, ਉਪਭਾਸ਼ਾਵਾਂ ਕੀ ਹੁੰਦੀਆਂ ਹਨ, ਪੰਜਾਬੀ ਦੇ ਵਿੱਚ ਕਿਹੜੀਆਂ ਕਿਹੜੀਆਂ ਉਪਭਾਸ਼ਾਵਾਂ ਯੂਜ਼ ਨੇ, ਵਿਆਕਰਨ ਕੀ ਹੈ, ਧੁਨੀ ਬੋਧ ਕੀ ਹੈ, ਸਵਰ ਔਰ ਵਿਅੰਜਨ ਕੀ ਹੁੰਦੇ ਨੇ, ਔਰ ਲਿਪੀ ਔਰ ਵਰਨਮਾਲਾ ਕਿਸ ਨੂੰ ਕਹਿੰਦੇ ਨੇ, ਵਰਨਮਾਲਾ ਦੇ ਕਿੰਨੇ ਅੱਖਰ ਪਹਿਲਾਂ ਸੀ ਔਰ ਕਿੰਨੇ ਅੱਖਰ ਹੁਣ ਨੇ, ਔਰ ਕਿਹੜੀਆਂ ਕਿਹੜੀਆਂ ਲਗਾ ਮਾਤਰਾਵਾਂ ਇਸ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ। ਦੋਸਤੋ, ਸਵਾਲ ਇਹ ਹੈ ਕਿ ਪੰਜਾਬੀ ਭਾਸ਼ਾ ਕਿਸ ਲਿਪੀ ਵਿੱਚ ਲਿਖੀ ਜਾਂਦੀ ਹੈ। ਸਵਾਲ ਨੰਬਰ 2, ਗੁਰਮੁਖੀ ਵਰਨਮਾਲਾ ਵਿੱਚ ਪਹਿਲਾਂ ਕਿੰਨੇ ਅੱਖਰ ਸੀ ਔਰ ਹੁਣ ਕਿੰਨੇ ਅੱਖਰ ਨੇ, ਕਿਹੜੇ ਕਿਹੜੇ ਅੱਖਰ ਨਵੇਂ ਐਡ ਕੀਤੇ ਗਏ ਨੇ ਅਤੇ ਕਿਉਂ, ਆਪਣੇ ਸੁਜੈਸ਼ਨ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਜੀ। ਅਗਰ ਤੁਹਾਨੂੰ ਇਹ ਵੀਡੀਓ ਅੱਛੀ ਲੱਗੇ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸੋ ਅਗਲੀ ਵੀਡੀਓ ਦੇ ਵਿੱਚ ਆਪਾਂ ਇਸੇ ਹੀ ਟੌਪਿਕ ਨੂੰ ਲੈ ਕੇ ਹੋਰ ਵੀ ਨਵੀਂ ਜਾਣਕਾਰੀ ਲਵਾਂਗੇ, ਔਰ ਤਦ ਤੱਕ ਦੇ ਲਈ ਥੈਂਕ ਯੂ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ।